ਮੇਰਾ ਜਾਨੂੰ ਮੈਨੂੰ ਬਹੁਤ ਅਫਸੋਸ ਹੈ ਅੱਛਾ ਜੀ ਕਿ ਪਿਸ਼ਾਵਰ ਵਾਲਿਆਂ ਦਾ ਹੁਣ ਇਹ ਟੇਸਟ ਵੀ ਹੋ ਗਿਆ ਆ ਵੇਖੋ ਨਹੀਂ ਟੇਸਟ ਤਾਂ ਭੁੱਲ ਗਏ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਟੇਸਟ ਸੂਟ ਦਾ ਅਗਲੇ ਚਿੱਕੋ ਜਾਨੂੰ ਬਾਕੀ ਹੱਥ ਲਵਾ ਲਓ ਹੁਣ ਕੋਈ ਹਲਕਾ ਫੁਲਕਾ ਇਤਦਾਦ ਤੇ ਕੀ ਵੱਲੋਂ ਕੁਝ ਦਿੱਤਾ ਮੈਨੂੰ ਕੁਝ ਦਿੱਤਾ ਹੈ ਡਿਮਾਂਡ ਮੈਂ ਤੈਨੂੰ ਸਾਰਾ ਕੁਝ ਦੇ ਦੇਣਾ ਹੈ ਮੈਂ ਤੈਨੂੰ ਸਾਰਾ ਕੁਝ ਦੇ ਦੇਣਾ ਜਿੰਨਾ ਮੈਂ ਜੋੜਿਆ ਸੀ ਨਾ ਇਨਸ਼ਾਅੱਲਾ ਬਸ ਜਨ ਮੇਰੇ ਲਈ ਕੀ ਅਰੇਂਜ ਕੀਤਾ ਤੁਸੀਂ ਮੈਂ ਮਸਹਿਰੀ ਸਜਾਤੀ ਮਸਹਿਰੀ ਆਏ ਫੁੱਲਾਂ ਦੀ ਮਸਹਿਰੀ ਸਜ ਗਈ ਕੀ ਹੈ ਓਏ ਮਸਹਿਰੀ ਕਿਸੇ ਹੋਰ ਨੂੰ ਲੈ ਕੇ ਨਾ ਵੜ ਜਾਈਂ ਫਿਰ ਮਸਹਿਰੀ ਮੈਂ ਆਪਣੇ ਵਾਸਤੇ ਕੀ ਹੈ ਜਾਨੂੰ ਏਡਾ ਵੱਡਾ ਗੰਜਾ ਨਹੀਂ ਨਹੀਂ ਨਾ ਮੇਰੀ ਸੁਹਾਗ ਰਾਤ ਦੀ ਡਿਮਾਂਡ ਕਿਉਂ ਨਹੀਂ ਬਣ ਰਹੀ ਹਾਂ ਇਹ ਤਾਂ ਮੈਨੂੰ ਹੁਣ ਪਤਾ ਲੱਗਿਆ ਤੂੰ ਵੱਡਾ ਗੰਜਾ ਵੇਖ ਲਿਆ ਹੱਦ ਹੋ ਗਈ ਮੈਂ ਵੀ ਕਹਿੰਦਾ ਸੁਹਾਗ ਰਾਤ ਦਾ ਇੰਨਾ ਇੰਪ੍ਰੈਸ਼ਨ ਕਿਉਂ ਨਹੀਂ ਪੈ ਰਿਹਾ ਕੀ ਮਤਲਬ ਹੈ ਯਕੀਨ ਕਰ ਇੰਪ੍ਰੈਸ਼ਨ ਕੀ ਪੈਣਾ ਕੱਟਾ ਪੈਣਾ ਉਹ ਗੰਜਾ ਉਹ ਵੀ ਕਾਲਾ ਹੀ ਹੈ ਤੁਹਾਡੇ ਵੱਲੋਂ ਕੋਈ ਗੱਲ ਨਹੀਂ ਜਿਹੜਾ ਅਸਲ ਗੰਜਾ ਹੁੰਦਾ ਕਾਲਾ ਹੀ ਹੁੰਦਾ ਹੈ ਓਏ ਜਨੂ ਕੀ ਮੈਨੂੰ ਹੱਥ ਨਹੀਂ ਲਾਣਾ ਜਦੋਂ ਤੱਕ ਮੇਰੀਆਂ ਚੀਜ਼ਾਂ ਮੈਨੂੰ ਨਹੀਂ ਨਾ ਦਿੱਤੀਆਂ ਓਕੇ ਮੇਰੇ ਘਰ ਦਾ ਪਹਿਲਾ ਘਰ ਵੀ ਤੂੰ ਇੰਜੀ ਖਰਾਬ ਕੀਤਾ ਹੈ ਮੇਰੀ ਗੱਲ ਸੁਣੋ ਜਾਨੂ ਹਾਂਜੀ ਤੁਸੀਂ ਇਸ ਤਰ੍ਹਾਂ ਕਰਨਾ ਹੈ ਮਸਹਿਰੀ ਸਜਾ ਲਈ ਹੈ ਨਾ ਸਜ ਗਈ ਤੇ ਉਹਦੇ ਵਿੱਚ ਕੀ ਅਰੇਂਜ ਹੈ ਉਹਦੇ ਵਿੱਚ ਉੱਤੇ ਵਾਈਟ ਚਾਦਰ ਪਾਈ ਹੈ ਨਾ ਵਾਈਟ ਹੈ ਜ਼ਾਹਿਰੀ ਗੱਲ ਫੁੱਲ ਫੁੱਲ ਪਏ ਨੇ ਨਾ ਰਿਜ਼ਲਟ ਲੈਣਾ ਹੈ ਵਾਈਟ ਚਾਦਰ ਬਿਲਕੁਲ ਫੁੱਲ ਪਏ ਨੇ ਫੁੱਲ ਗੁਲਾਬ ਦੀਆਂ ਪੱਤੀਆਂ ਰੈੱਡ ਕਲਰ ਦੇ ਅੱਛਾ ਓਏ ਨਾਲ ਅਗਰਬੱਤੀਆਂ ਲੱਗੀਆਂ ਨੇ ਅਗਰ ਅਗਰਬੱਤੀਆਂ ਕੀ ਇੱਥੇ ਮੇਰੇ ਮੁਰਸ਼ਦਾਂ ਦਾ ਉਰਸ ਹੋ ਰਿਹਾ ਮੈਂ तेरी मेहरबानी ऐसे लिए मैं तुम्हें पूछ रही कि सारा रेंज है क्या ना हां सारा रेंज है जानू जानू दूध का जग पिया जग जग वैसे आपस की गल है दूध की समझ नहीं आ रही क्यों मतलब इसका खसूसी इंतजाम होता है क्यों की दस दे ओ असली इंतजाम होता है कि दूल्हा कमजोर ना होवे नहीं नहीं ओ टेंशन ना लो अच्छा मैं तो यकीन कर लम्मा पै के पखा चला देना ਵਾਕੀ ਜਾਨੂ ਇਹ ਤਾਂ ਮੈਨੂੰ ਯਾਦ ਆਇਆ ਅਸੀਂ ਆਪ ਐਡੇ ਅਮੀਰ ਸਾਂ ਜਾਨੂ ਅੱਛਾ ਹਾਂ ਐਨੀ ਸਾਡੇ ਕੋਲ ਜਾਇਦਾਦ ਸੀ ਰੁਪਈਏ ਪੈਸੇ ਬੜੇ ਬਹੁਤ ਪੈਸਾ ਜਾਨੂ ਪੈਸੇ ਦੀ ਤੇ ਟੈਨਸ਼ਨ ਹੀ ਨਹੀਂ ਹੈਗੀ ਗੱਡੀ ਲੱਗੀ ਹੈ ਜੇ ਜਾਨੂ ਸਾਡੇ ਕੋਲ ਐਡੀ ਵੱਡੀ ਗੱਡੀ ਸੀ ਅੱਛਾ ਮੇਰੇ ਅੱਬਾ ਜੀ ਦੀ ਅੱਬਾ ਜੀ ਦੀ ਇੱਥੋਂ ਲੈ ਕੇ ਕਰਾਚੀ ਤੱਕ ਲੰਮੀ ਸੀ ਵਾ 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 ਇੱਡੀ ਲੰਮੀ ਗੱਡੀ ਸੀ ਜਾਨੂ ਵਾ ਵਾ ਤੂੰ ਖਲਾਰਦਾ ਕਿੱਥੇ ਸੀ ਓ ਤੇਰੇ ਪੁੱਫੀ ਦੇ ਗਰਾਜ ਚ ਖਲਾਰਦਾ ਸੀ ਚਲੋ ਏਡਾ ਵੱਡਾ ਜੇ ਤੂੰ ਲੰਮੇ ਪੈ ਕੇ ਪੱਖਾ ਚਲਾ ਸਕਣਾ ਤੇ ਉਹ ਨਹੀਂ ਖਲਾਰ ਸਕਦਾ ਕੀ ਹੋ ਗਿਆ ਤੈਨੂੰ ਰਿਮੋਟ ਹੈਗਾ ਨਾ ਜਾਨੂ ਤੁਹਾਡੇ ਹੱਥ ਚੇਂਜ ਕਰ ਦੇ ਤੇਰੇ ਪੱਖਾ ਚੱਲ ਜਾਂਦਾ ਮੇਰੇ ਅੱਬੇ ਕੋਲ ਇੱਕ ਵਾਂਸ ਆਈ ਵਾਂਸ ਅੱਛਾ ਏਡਾ ਲੰਮਾ ਵਾਂਸ ਆਈ ਅੱਛਾ ਜਦੋਂ ਬਾਰਿਸ਼ਾਂ ਨਹੀਂ ਸੀ ਨਾ ਹੁੰਦੀਆਂ ਹਾਂ ਪਿਓ ਮੇਰਾ ਬੋਏ ਤੇ ਧਰ ਕੇ ਐਨੇ ਨਹੀਂ ਕਰਦਾ ਸੀ ਬਾਰਿਸ਼ਾਂ ਦੀ ਫਕੋ ਫਕ ਹੁੰਦੀ ਸੀ ਤੇ ਕੁਝ ਵੀ ਨਹੀਂ ਜਾਨੂੰ ਕੁਝ ਵੀ ਨਹੀਂ ਇਹ ਵੀ ਕੋਈ ਡੋਲ ਮਾਵਾਂ ਤੇ ਬਾਰਿਸ਼ ਆ ਜਾਂਦੀ ਸੀ ਕੁਝ ਵੀ ਨਹੀਂ ਮੇਰੀ ਦਾਦੀ ਹਾਂ ਹਾਂ ਉਹਦੀ ਏਡੀ ਵੱਡੀ ਹਵੇਲੀ ਸੀ ਏਡੀ ਵੱਡੀ ਹਵੇਲੀ ਸੀ ਏਡੀ ਵੱਡੀ ਹਵੇਲੀ ਸੀ ਉਹ ਏਡੀ ਵੱਡੀ ਸੀ ਏਡੀ ਵੱਡੀ ਸੀ ਕਈ ਵਾਸ ਆ ਜਾਂਦੇ ਸੀ ਉਹਦੇ ਵਿੱਚ ਸਾਡੇ ਕੋਲ ਤੇ ਇੱਕ ਸੀ ਨਾ ਵਾਸ ਹਾਂ ਹਾਂ ਜਿਸ ਉਹਦੇ ਵਿੱਚ ਤੇ ਵਾਸਾਂ ਦੀ ਇੰਜ ਬਾਰਿਸ਼ ਹੀ ਹੁੰਦੀ ਰਹੀ ਸੀ पूरे मुल्क दा लोटा ही अमरीका च हुंदा है ਮੇਰੇ ਵੱਡੇ ਭਾਈ ਅੱਛਾ ਉਹਨਾਂ ਕੋਲੇ ਗੱਡੀ ਏ ਅੱਛਾ ਮੈਂ ਨਾ ਵੀ ਉਹ ਗੱਡੀ ਏਡੀ ਲੰਮੀ ਗੱਡੀ ਏ ਯਕੀਨ ਕਰੋ ਵੀ ਇੱਥੇ ਖਲੋਤੀ ਹੋਵੇ ਨਾ ਹਾਂ ਉਹਦਾ ਅਗਲਾ ਸਿਰਾ ਇੱਥੇ ਹੁੰਦਾ ਹੂੰ ਪਿਛਲਾ ਸਿਰਾ ਉਹਦਾ ਜਾ ਉਕਾੜੇ ਨਾਲ ਟੱਚ ਹੁੰਦਾ ਹੈ
ਉਹਦੇ ਪਿੱਛੇ ਲਿਖਿਆ ਹੁੰਦਾ ਜਿਹੜਾ ਇਸ ਤੋਂ ਲੰਮੀ ਛੱਡੇ ਬੜਾ ਹੀ ਕਿਸੇ ਅੰਨੀ ਮਾਂ ਦਾ ਬੱਚਾ ਹੈ। ਚਲੋ ਕੁਛ ਵੀ ਨਹੀਂ ਭਾਈ, ਇਹ ਵੀ ਕੁਛ ਨਹੀਂ, ਕੁਛ ਤੇਰੇ ਅੱਗੇ ਕੁਛ ਵੀ ਕੁਛ ਨਹੀਂ ਫਿਰ। पेट्रोल पाने कमरे च लगा जो तू टैंकी फुल करानी होगी आई। देखो मेरे काले ने कपड़े पाड़ दिए। अच्छा लेकिन जानू है कि शादी के बारे थोड़ी जी फ्यूचर यार आई एम सो सॉरी मेनू पता है। जानू कोई गल नहीं, घर का राह भुल भी जाओगे ना तो गंजा इत मेन लगता है अगली बुकिंग घोड़ी ते बहिंदा जे। अच्छा घोड़ी ते क्यों बहिंदा? घोड़ी ते असली बहिंदा है कि जे घोड़ी सांभ ले ते बुड्ढी भी सांभ लेगा, दोवे अथरियां हुंदियां ने ना, काबू नहीं हुंदियां, कई गंजे फसाए हुंदे ना। खवांदे तुसी भी होश फड़ो ते विचों ते कईआं ने होश फड़ के गंज कराया होवे ते फिर अपने पैर भरा मां बाप छड़ के आई हुंदी, जुदाई का सदमा हुंदा तां रोंदी। अच्छा दूल्हा हुंदा इहदी क्यों भैन निकली हुंदी? ਉਹ ਵਿਚਾਰਾ ਇਸ ਤੋਂ ਰੋ ਰਿਹਾ ਹੁੰਦਾ, ਉਹ ਸੋਚ ਰਿਹਾ ਹੁੰਦਾ ਵੀ ਜਿਹੜੇ ਆਪਣੇ ਨਹੀਂ ਛੱਡ ਕੇ ਜਾ ਰਹੀ ਹੈ ਨਾ, ਰਹਿਣ ਇਸ ਮੇਰੇ ਵੀ ਨਹੀਂ ਦੇਣੇ। ਅੱਛਾ ਅੱਗੋ ਫਿਰ ਜਿਹੜੇ ਨਾ ਦੁਲਾ ਦੁਲਨ ਗੱਡੀ ਚ ਬੈਠ ਦੇਣ। ਓਕੇ ਐਂਡ ਕਰਕੇ ਦੁਲਨ ਬੈਠੀ, ਹਾਂ ਨਾਲ ਦੁਲਾ ਬੈਠਾ। ਓਕੇ ਜਿਹੜਾ ਦੁਲਾ ਹੁੰਦਾ ਨਾ, ਹਾਂ ਉਹ ਬੜਾ ਚਲਾਕ ਹੁੰਦਾ ਈ। ਅੱਛਾ ਜੀ ਉਹ ਬਹਾਨੇ ਬਹਾਨੇ ਨਾਲ ਦੁਲਨ ਨੂੰ ਬੁਲਾਉਂਦਾ। ਅੱਛਾ ਉਹਨੂੰ ਪੁੱਛਦਾ ਕਿ ਜਾਨ ਦੱਸੋ ਕੀ ਖਾਓਗੇ? ਜਿਹੜੀ ਵਿਚਾਰੀ ਦੁਲਨ ਨੇ ਨਾ ਉਹ ਮਸੂਮ ਹੁੰਦੀ ਹੈ, ਸ਼ਰੀਫ ਉਹ ਸ਼ਰਮਾਉਂਦੀ ਹੈ, ਉਹ ਕਹਿੰਦੀ ਕੁਛ ਨਹੀਂ ਕਰਾਂ। ਦੁਲਾ ਫਿਰ ਵੀ ਨਹੀਂ ਮਬਾਜ ਹੀ ਨਹੀਂ ਆਉਂਦਾ ਮੁਹੱਬਤਾਂ ਪੰਜਾਬੀ ਨੇ ਨਾ ਕਹਿੰਦੇ ਕੁਛ ਬਣੇ ਨਾ ਬਣੇ ਟਰਾਈ ਜਾਰੀ ਰੱਖੋ। ਹਾਂ ਸਵਾਰੀ ਲੱਭੇ ਨਾ ਲੱਭੇ ਸਪੀਡ 190। ਅੱਛਾ ਫਿਰ ਜਿਹੜਾ ਦੁਲਾ ਨਾ ਕਹਿੰਦਾ ਕਿ ਕੁਛ ਤੇ ਖਾਓ ਥੋੜਾ ਜਿਹਾ, ਕੁਛ ਤਾਂ ਕੁਛ ਤੇ ਹੋਣਾ ਚਾਹੀਦਾ। ਫਿਰ ਅੱਗੋਂ ਦੁਲਨ ਵਿਚਾਰੀ ਕਹਿੰਦੀ ਨਹੀਂ ਮੈਂ ਘਰ ਜਾ ਕੇ ਖਾਵਾਂਗੀ, ਉਹ ਵਿਚਾਰੀ ਕਹਿੰਦੀ ਇੱਥੇ ਕੀ ਖਾਣਾ ਘਰ ਹੀ ਖਾਵਾਂਗੇ। ਅੱਛਾ ਲੇਕਿਨ ਦੁਲਾ ਬੜਾ ਤੇਲ ਹੁੰਦਾ, ਹਾਂ ਉਹਦਾ ਫੇਰ ਵੀ ਦਿਲ ਹੁੰਦਾ ਵੀ ਨਹੀਂ ਜਾਨੂ ਅੱਜ ਕੁਛ ਨਾ ਕੁਛ ਤੇ ਹੋਣਾ ਹੀ ਚਾਹੀਦਾ ਨਾ, ਆਓ ਇੱਕ ਅੱਧਾ ਹਬੱਕਾ ਸਾਡਾ ਵੀ ਜਲ ਨਾ ਵਿੱਚ ਸਾਰੇ ਆਪ ਹੀ ਮਰੀ ਜਾਈ। ਅੱਛਾ ਫੇਰ ਫੇਰ ਜਿਹੜਾ ਨਾ ਫੇਰ ਦੁਲਨ ਨਾ ਕਮਰੇ ਤੱਕ ਲੈ ਜਾ, ਹੁਣ ਕਮਰੇ ਤੱਕ ਯਾਨੀ ਐਨ ਜਾਇਬ ਕੂਆ ਤੇ ਪਹੁੰਚਣ ਬਹੁਤ ਸਫ਼ਰ ਕਰਨਾ, ਕਮਰੇ ਤੱਕ ਇਹ ਜਲਦੀ ਨਹੀਂ ਨਾ ਜਾ ਸਕਦੇ। ਅੱਛਾ ਕਿਉਂ ਅੱਗੇ ਉਹ ਗੰਜਾ ਬੈਠਾ ਫੇਨਾ ਜਾਨੂ ਹਾਈ ਉਹ ਜਿਹੜਾ ਹੁੰਦਾ ਨਾ ਦੁੱਲਾ, ਹਾਂਜੀ ਦੁੱਲਾ ਦੁੱਲਨ ਦੇ ਨਾਲ ਬੈਠਾ ਹੁੰਦਾ। ਅੱਛਾ ਫਿਰ ਦੁੱਲਨ ਨੂੰ ਨਾ ਉਹ ਕਹਿੰਦਾ ਕਿ ਚਲੋ ਹੁਣ ਘਰ ਆ ਗਿਆ ਤੇ ਥੱਲੇ ਉਤਰੋ, ਥੱਲੇ ਉਤਰੋ ਇੰਜ ਕਰਕੇ ਦੁੱਲਨ ਥੱਲੇ ਉਤਰੀ। ਅੱਛਾ ਫਿਰ ਅੱਗੇ ਦਰਵਾਜ਼ਾ ਹੁੰਦਾ ਗੇਟ, ਹਾਂ ਫਿਰ ਇੱਕ ਲਾਲ ਵਾਲਾ ਲਈ ਮਾਈ ਆਂਦੀ।
अच्छा उथे आके इंज करके तेल चौंदी उथे दूल्हे च या दरवाजे च दरवाजे च क्यों के दूल्हा फस के ना ना चले हां तेल दरवाजे च चो रही है फस पसैया दूल्हे दा रवा हो रहा है दुल्हन इंज करके बेड ते बिठा दे ठीक है बेड ते बिठा देने ने फिर जेड़ा दूल्हा हुंदा ना हां ओ कुंडी लांदा जानू जो कुंडी ला लेंदा ना फिर दुल्हन नु कहंदा मेरी जान जान दस तेनु की चाहिदा उस सराणे तो तस्वीर कट के देंदी कहंदी है गंजे नु लेके फिर टुरो।